नमस्कार, मैं हूं अंकिता सिंह। आप देख रहे हैं प्राइम न्यूज 24। बटाला में दो कांग्रेस के उच्च नेताओं में पिछले 3 साल से चली आ रही गुटबाजी आज एक बार फिर उस समय उजागर होती दिखाई दी, जब कांग्रेस द्वारा बटाला के बनाए गए नगर निगम ऑब्स और कैबिनेट मंत्री ओपी सोनी नगर निगम चुनावों की कांग्रेस वर्करों के साथ कांग्रेस भवन में पहली चुनावी मीटिंग करने पहुंचे, तो कांग्रेस के अश्विनी सेकड़ी धड़े के और तृप्त राजेंद्र सिंह बजावड़ा धड़े के वर्करों ने ओपी सोनी के सामने ही एक दूसरे के खिलाफ नारेबाजी और गाली गलौज करना शुरू कर दिया और साथ ही एक दूसरे को देख लेने की धमकियां देना भी शुरू कर दी। जब यहां मंत्री ओपी सोनी और पुलिस को पकड़ में नहीं आई तो ओपी सोनी ने स्टेज के ऊपर से ही गुस्सा दिखाते हुए ऐलान किया कि अगर आप ऐसी हरकतों से बाज नहीं आए तो मैं आप सबको पार्टी से निकलवाने की लिखित शिकायत कर दूंगा। यह बात सुनकर अश्विनी सेखड़ी समेत सभी लोगों का गुस्सा शांत हो गया। वहीं इसी गाली गलौज को शांत करने के बाद मंत्री ओपी सोनी नगर निगम बटाला के चुनावों में जीत का दावा ठोकते हुए कहा कि कांग्रेस पार्टी ने बटाला में करोड़ों के विकास करवाए हैं, जिसके कारण कांग्रेस पार्टी बटाला में नगर निगम की सभी सीटों पर जीत हासिल करेगी। वहीं मीटिंग के दौरान हुई गाली गलौज को लेकर ओपी सोनी का कहना था कि घर में पड़े बर्तन भी आपस में खटकते हैं, लेकिन फिर भी जो कुछ हुआ है वह सबके सामने है। पार्टी की मीटिंग के दौरान ऐसी गुटबाजी और हरकत नहीं होनी चाहिए थी, इसके लिए मैंने इनको विनती की थी कि अगर आप ऐसी गुटबाजी और हरकत नहीं छोड़ेंगे तो फिर पार्टी को जो भी नुकसान पहुंचाने की कोशिश करेगा उसको बख्शा नहीं जाएगा, चाहे फिर वह पार्टी में किसी भी अहुदे का नेता क्यों ना हो। वहीं ओपी सोनी ने कहकर हर पार्टी में धड़ेबंदी होती है, इसके लिए ज़्यादा चिंता की बात नहीं, आने वाले समय में धड़ेबंदी को खत्म कर बटाला नगर निगम की सभी सीटों पर जीत हासिल करके हाई कमान की झोली में डाली जाएगी। वहीं कांग्रेस के नेता अश्विनी सेखड़ी का इस मामले को लेकर कहना था कि नगर निगम के चुनाव तो कांग्रेस पार्टी ही जीतेगी, लेकिन चुनाव जीतकर सीटों पर बैठे नेताओं की बटाला में तालिबानी सोच चलने नहीं दी जाएगी। आज भी मीटिंग में जिन लोगों ने बटाला कांग्रेस की पीठ में छुरा घोंपा है वो स्टेज पर बैठे नजर आ रहे हैं, और जिन वर्करों ने रात रात जागकर कांग्रेस के लिए काम किया है, कांग्रेस पार्टी के लिए अपना जीवन लगाया है, वह नीचे बैठे दिखाई दे रहे हैं। वह उसी तालिबान सोच का कमान है, उसी सोच का काम है। उनका कहना है कि अगर कांग्रेस पार्टी बटाला में कोई विकास कार्य करवा रही है तो सभी कांग्रेस वर्करों को साथ लेकर करवाना चाहिए, ना कि पुराने वर्करों को नज़रअंदाज करके उद्घाटन करने चाहिए। ऐसी तालिबानी सोच हम बटाला में नहीं चलने देंगे। वही मीटिंग में मौजूद मंत्री तृप्त राजेंद्र सिंह बजावा धड़े के कांग्रेसी वर्कर सुखदीप सिंह तेजी का कहना था कि पार्टी की चलती मीटिंग में उच्च नेताओं के सामने ऐसी हुलतबाजी और गोली और गाली गलौज करना वाजिब नहीं है। ऐसे करने से वर्करों और जनता पर बुरा असर जाता है। वहीं हम इस घटना की लिखित शिकायत हाईकमान को करेंगे। वहीं नगर सुधार ट्रस्ट बटाला के चेयरमैन कस्तूरी लाल सेठ का इस मामले को लेकर कहना था कि वह बहुत पुराने कांग्रेस वर्कर हैं, अश्विनी सेखड़ी और उनके पिता के साथ मिलकर चुनाव लड़े हैं, लेकिन मैंने अपने जीवन काल में कभी भी किसी चुनाव में नहीं देखा, लेकिन जो कुछ आज हुआ है इसको लेकर हम अपने तौर पर अपने उच्च नेताओं को जरूर बताएंगे। वहीं बटाला की आम जनता का कहना था कि बटाला में कांग्रेस का जो बीज बोया गया था उस धड़ेबंदी के पेड़ को अब फल लगना शुरू हो गया है, और सब कुछ देखकर लगता है कि बटाला में कांग्रेस अकली दल या भाजपा के साथ चुनाव नहीं लड़ेगी, कांग्रेस को खुद कांग्रेस के साथ ही चुनाव लड़ना पड़ेगा। ऐसे हालातों को देखकर लगता है कि अगर बटाला में कांग्रेस एकजुट ना हुई तो चुनाव जीतना मुश्किल हो जाएगा। प्राइम न्यूज 24 के लिए जतिंदर कुंडल की रिपोर्ट। ये बहुत माड़ी गल हुई है, मैं कुछ उत्थे जो कुछ सारा कुछ वेखदा रहा हूं, मगर सेखड़ी साहब ने भी जो कुछ किया वा वह भी माड़ा वा, जे मनजीत ने बाद च बोलिया वा वह भी माड़ा वा, एडे वड्डे लीडर की ड्यूटी लाई होवे प्रभावी बनाया होवे
ਅਤੇ ਸਾਡਾ ਇੰਪਰੈਸ਼ਨ ਕੀ ਗਿਆ ਵਾ ਉਹਨਾਂ ਵਿੱਚ। ਅਸੀਂ ਆਪਸ ਦੇ ਵਿੱਚ ਲੜ ਸਕਦੇ ਹਾਂ, ਘੁਲ ਸਕਦੇ ਹਾਂ, ਮਗਰ ਕਿਸੇ ਦੇ ਆਏ ਹਾਂ ਸਾਨੂੰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਦੇਖੋ ਮੇਰਾ ਤਜਰਬਾ, ਮੈਂ ਸ਼ੁਨੀ ਸੇਖੜੀ ਦੇ ਪਿਤਾ ਜੀ ਨਾਲ ਸੰਨ 71 ਦੇ ਉੱਤੋਂ ਲੱਗਾ ਹੂੰ। ਅੱਜ ਤੱਕ ਮੈਂ ਆਪਣੀ ਪਾਰਟੀ ਦੇ ਵਿੱਚ ਰਿਹਾ ਹਾਂ, ਮੈਂ ਇਉਂ ਦੇ ਇਉਂ ਨਹੀਂ ਹੋਇਆ ਭਾਵਾਂ ਜਿੰਨੇ ਮਰਜ਼ੀ ਲੋਕ ਗਏ ਹੋਣਗੇ। ਮੈਂ ਕਿਹਾ ਜੀ ਮੈਂ ਇੱਕੋ ਪਾਰਟੀ ਦੇ ਵਿੱਚ ਹਾਂ, ਇੱਥੇ ਹੀ ਰਹਿਣਾ। ਨਹੀਂ ਮੈਂ ਨਹੀਂ ਵੇਖਿਆ, ਇਹ ਠੀਕ ਆ। ਨਾਅਰੇਬਾਜ਼ੀਆਂ ਹੁੰਦੀਆਂ ਹੋਈਆਂ ਜਦੋਂ ਟਿਕਟਾਂ ਦੀ ਵਾਰੀ ਆਉਂਦੀ ਸੀਗੀ, ਨਾਅਰੇਬਾਜ਼ੀਆਂ MLA ਦੀਆਂ ਟਿਕਟਾਂ 'ਚ ਹੁੰਦੀਆਂ ਸੀ, ਮਗਰ MC ਦੀਆਂ ਟਿਕਟਾਂ ਦੇ ਵਿੱਚ ਅੱਜ ਤੱਕ ਇਹੋ ਜਿਹੀ ਨਾਅਰੇਬਾਜ਼ੀ ਨਹੀਂ ਹੋਈ ਅਤੇ ਨਾ ਹੋਣੀ ਚਾਹੀਦੀ ਸੀਗੀ। ਮੈਂ ਤਾਂ ਆਪਣੀ ਪਾਰਟੀ ਨੂੰ ਭੇਜਾਂਗਾ, ਬਾਜਵਾ ਸਾਹਿਬ ਸਾਡੇ ਲੀਡਰ ਆ, ਉਹਨਾਂ ਨੂੰ ਦਾਂਗਾ। ਇੱਥੇ ਇਹ ਗੱਲ ਜਿੰਨੀ ਵੀ ਹੋਈ ਆ ਮਾੜੀ ਹੋਈ ਆ, ਮਗਰ ਲੀਡਰਾਂ ਨੂੰ ਜਿਹੜਾ ਵਾ ਸੋਚਣਾ ਚਾਹੀਦਾ ਗੱਲ ਕਰਨ ਦੇ ਵਿੱਚ। ਮੈਂ ਬਸ ਇਹਦੇ ਬਾਰੇ ਕਹਿਣਾ ਚਾਹੁੰਦਾ ਕਿ ਜਿਹੜੀ ਧੜੇਬੰਦੀ ਦਾ ਛੱਟਾ ਦਿੱਤਾ ਗਿਆ ਹੈਗਾ, ਉਹਨੂੰ ਬੂਰ ਪੈਣਾ ਸ਼ੁਰੂ ਹੋ ਗਿਆ, ਉਹਨੂੰ ਫਲ ਲੱਗਣਾ ਸ਼ੁਰੂ ਹੋ ਗਿਆ ਵਾ। ਔਰ ਇਹਦੇ ਨਤੀਜੇ ਜਿਹੜੇ ਆ, ਮੈਨੂੰ ਅੱਜ ਇਹ ਮਹਿਸੂਸ ਹੋ ਰਿਹਾ ਹੈਗਾ ਵੀ ਜਿਹੜੀ ਕਾਂਗਰਸ ਆਮ ਪਾਰਟੀ ਜਾਂ ਅਕਾਲੀ ਦਲ ਨਾਲ ਇਲੈਕਸ਼ਨ ਨਹੀਂ ਲੜ ਰਹੀ ਜਾਂ ਭਾਜਪਾ ਦੇ ਖਿਲਾਫ਼ ਨਹੀਂ ਲੜ ਰਹੀ ਹੈਗੀ, ਸ਼ਾਇਦ ਇਹਨਾਂ ਨੇ ਆਪਸ ਵਿੱਚ ਇਲੈਕਸ਼ਨ ਲੜਨੀ ਹੈਗੀ ਆ। ਔਰ ਬੜਾ ਹੀ ਸ਼ਰਮਨਾਕ ਸੀਗਾ ਜਿਸ ਤਰ੍ਹਾਂ ਦੀ ਇਸ ਧੜੇਬੰਦੀ ਦਾ ਜਿੱਥੇ ਪ੍ਰਦਰਸ਼ਨ ਹੋਇਆ ਵਾ, ਮੈਨੂੰ ਵੇਖ ਕੇ ਬੜੀ ਸ਼ਰਮ ਆਈ। ਕਾਂਗਰਸੀ ਹੋਣ ਦੇ ਨਾਤੇ ਮੈਨੂੰ ਇਹ ਚੰਗਾ ਨਹੀਂ ਲੱਗਾ ਵੀ ਜੋ ਹੋ ਰਿਹਾ ਬਹੁਤ ਮਾੜਾ ਹੋ ਰਿਹਾ ਔਰ ਸ਼ਹਿਰ ਦੀ ਕਾਂਗਰਸ ਦੇ ਵਾਸਤੇ ਬਹੁਤ ਹੀ ਬੁਰਾ ਹੈ। ਦਾਅਵੇ ਫਿਰ ਕੀਤੇ ਜਾ ਰਹੇ ਕਿ ਵੱਡੀ ਤਾਦਾਦ 'ਚ ਸੀਟਾਂ ਲੈ ਕੇ ਜਿੱਤਾਂਗੇ। ਚਲੋ ਠੀਕ ਆ, ਜੇ ਧੜੇਬੰਦੀ ਖਤਮ ਕਰ ਲੈਣਗੇ ਔਰ ਇੱਕੋ ਕੇ ਇਲੈਕਸ਼ਨ ਲੜਨਗੇ ਤਾਂ ਸ਼ਾਇਦ ਜਿੱਤ ਵੀ ਸਕਦੇ ਹੈਗੇ। ਕੀ ਸਮਝਦੇ ਹੋ? ਮੈਂ ਸਮਝਦਾ ਹਾਂ ਵੀ ਪਾਰਟੀ ਦੇ ਵਿੱਚ ਬਹੁਤ ਕੁਛ ਹੁੰਦਾ ਔਰ ਆਪਸ 'ਚ ਲੜਾਈ ਝਗੜੇ ਵੀ ਹੋ ਜਾਂਦੇ ਆ, ਕਿਉਂਕਿ ਕਲੇਮੈਂਟ ਸਾਰੇ ਹੁੰਦੇ ਨੇ ਆਪਣੀ ਆਪਣੀ ਅਹੁਦੇ ਦੇ ਸੀਟਾਂ ਦੇ। ਇਸ ਕਰਕੇ ਆਪਾਂ ਕਲੇਮ ਕਰਨਾ ਕੋਈ ਮਾੜੀ ਗੱਲ ਨਹੀਂ, ਬਾਕੀ ਥੋੜ੍ਹਾ ਜਿਹਾ ਹੋਇਆ ਵਾ, ਇਹ ਨਹੀਂ ਹੋਣਾ ਚਾਹੀਦਾ, ਮੰਦਭਾਗੀ ਗੱਲ ਆ, ਲੇਕਿਨ ਫਿਰ ਵੀ ਕੋਈ ਐਡੀ ਵੱਡੀ ਗੱਲ ਇਹਨੂੰ ਨਹੀਂ ਸਮਝਣਾ ਚਾਹੀਦਾ ਔਰ ਆਪਸ 'ਚ ਬਹਿ ਕੇ ਮੁੱਕ ਜਾਏ। ਹਾਂਜੀ ਸੇਖਾ ਜੀ, ਕੀ ਗੱਲ ਆ? ਕੁਛ ਦਿਨ ਪਹਿਲਾਂ ਜੱਫੀਆਂ ਅਤੇ ਮਠਿਆਈਆਂ ਅਤੇ ਹੁਣ ਲੜਾਈਆਂ? ਦੇਖੋ ਮੇਰੀ ਗੱਲ ਸੁਣੋ, ਸਾਡਾ ਕਿਸੇ ਨਾਲ ਝਗੜਾ ਨਹੀਂ ਹੈਗਾ। ਇੱਕ ਸ਼ਰਾਰਤੀ ਬੰਦਾ ਹੈਗਾ, ਪਤਾ ਨਹੀਂ ਕੀ ਨਾਂ ਉਹਦਾ, ਜਿਹੜਾ ਇੱਥੇ ਬੋਲਣ ਡਿਆ ਸੀਗਾ, ਉਹਨੂੰ ਪਿਛਲੀ ਵਾਰੀ 100 ਵੋਟ ਨਹੀਂ ਸੀ ਪਈ ਕਾਂਗਰਸ ਦੇ ਚੁਣਾਵ ਦੇ ਉੱਤੇ, ਅਤੇ ਮੇਰੇ ਚੁਣਾਵ 'ਚ ਉਹਨੇ ਬੜੀ ਕਾਂਗਰਸ ਦੀ ਮੁਖਾਲਫਤ ਕੀਤੀ, ਜਗ੍ਹਾ ਜਗ੍ਹਾ ਜਾ ਕੇ ਸਾਡੇ ਖਿਲਾਫ਼ ਵੋਟਾਂ ਪਾਈਆਂ ਔਰ ਪੂਰਾ ਉਹਨੂੰ ਕਾਂਗਰਸ 'ਚੋਂ ਐਕਸਪੈਲ ਕਰ ਦਿੱਤਾ ਗਿਆ। ਠੀਕ ਹੈ, ਉਦੋਂ ਹੀ ਜਦੋਂ ਉਹਨੇ ਕਾਂਗਰਸ ਦੀ ਮੁਖਾਲਫਤ ਕੀਤੀ ਸੀ। ਅੱਜ ਉਹ ਸਟੇਜ 'ਤੇ ਬੈਠਾ ਸੀ, ਅਸੀਂ ਸਾਰੇ ਸੀਨੀਅਰ ਵਰਕਰ ਜਿਹੜੇ ਅਜੇ ਮਾਰੇ ਜਿਹੜੇ ਬਹੁਤ ਸੀਰੀਅਸ ਸੀਰੀਅਸ ਲੋਕ ਸਾਰੇ ਥੱਲੇ ਬੈਠੇ ਸੀ। ਮੇਰੇ ਮਨ 'ਚ ਥੋੜ੍ਹਾ ਜਿਹਾ ਇਹ ਚੀਜ਼ ਦਾ ਗੁੱਸਾ ਸੀ ਕਿ ਜਿਹੜੇ ਲੋਕਾਂ ਨੇ ਕਾਂਗਰਸ ਪਾਰਟੀ ਲਈ ਰਾਤ ਦਿਨ ਕੀਤਾ, ਰਾਤ ਰਾਤ ਸਰਦੀਆਂ 'ਚ ਬੰਦੇ ਸੁੱਤੇ ਨਹੀਂ ਕਈ ਕਈ ਦਿਨ, ਉਹ ਬੰਦੇ ਦੇ ਥੱਲੇ ਬੈਠੇ ਆ, ਅਤੇ ਉਹ ਬੰਦਾ ਜਿਹਨੇ ਕਾਂਗਰਸ ਦੀ ਪੇਟ 'ਚ ਛੁਰਾ ਕੋਪਿਆ, ਉਹ ਬੰਦਾ ਉੱਪਰ ਬੈਠਾ। ਫਿਰ ਗੁੱਸਾ ਤਾਲੇਬਾਨੀ ਸੁਣ ਤੋ ਲੋ ਗੱਲ। ਹੁਣ ਜਦੋਂ ਅਸੀਂ ਭਾਸ਼ਣ ਕਰ ਰਹੇ ਸੀ, ਅਸੀਂ ਤਾਂ ਗੱਲ ਕਰ ਰਹੇ ਸੀ ਪਾਰਟੀ ਦੇ ਸਾਂਝੇਵਾਲ ਦੀ, ਉਹਨੂੰ ਜਾਣ ਕੇ ਬੁਲਾਇਆ ਗਿਆ, ਉਹ ਬੁਲਾਇਆ ਤਾਲੇਬਾਨੀ ਸੋਚ ਨਹੀਂ ਹੈ, ਹੋਰ ਕਿਸੇ ਨੇ ਨਹੀਂ ਬੁਲਾਇਆ। ਅਸੀਂ ਕਾਂਗਰਸ ਵਿੱਚ ਕਾਂਗਰਸੀ ਹੈਗੇ ਹਾਂ ਅਤੇ ਕਾਂਗਰਸ ਦਾ ਤਾਲੇਬਾਨੀਜ਼ਮ ਅਸੀਂ ਕਰਨ ਨਹੀਂ ਦੇਣਾ, ਅਤੇ ਜੇ ਅਸੀਂ ਹੁਣ ਵੀ ਸੁਣ ਲਈਏ ਤਾਂ ਫਿਰ ਇਹ ਪੰਜਾਬੀਆਂ ਦੀ ਗੈਰਤ ਦੇ ਖਿਲਾਫ਼ ਹੋਏਗਾ। ਇਲੈਕਸ਼ਨਾਂ ਦਾ ਕੀ ਕਹੋਗੇ ਫਿਰ ਆਉਣ ਵਾਲੇ, ਜੇ ਇੱਦਾਂ ਹੀ ਫੁੱਟਬਾਜ਼ੀ ਨਜ਼ਰ ਆਈ? ਕੋਈ ਫੁੱਟਬਾਜ਼ੀ ਨਹੀਂ ਹੈ, ਕਾਂਗਰਸ ਪਾਰਟੀ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਦੇ ਚੁਣਾਵ ਝੰਡੇ ਥੱਲੇ ਚੁਣਾਵ ਲੜੇਗੀ, ਜਿਹਨੂੰ ਜਿਹਨੂੰ ਪਾਰਟੀ ਟਿਕਟ ਦੇਗੀ। ਮੈਂ ਸਟੇਜ 'ਤੇ ਕਿਹਾ ਮੈਂ ਉਹਦੀ ਮਦਦ ਕਰਾਂਗਾ, ਪੂਰੀ ਮਦਦ ਕਰਾਂਗਾ। ਦੀ ਗੱਲ ਕੀਤੀ, ਮੈਂ ਸਿਰਫ ਸੋਚ ਦੀ ਗੱਲ ਕਰ ਰਿਹਾ ਕਿ ਇੱਕ ਤਾਲੇਬਾਨੀ ਸੋਚ ਕੀ ਚੀਜ਼ ਕਿ ਵੀ ਆਪਣੀ ਅਥਾਰਟੀ ਨੂੰ ਮਿਸਯੂਜ਼ ਕਰਕੇ ਬੰਦਿਆਂ ਨੂੰ ਦਬਾ ਕੇ ਉੱਤੇ ਰਾਜ ਕਰਨ ਦੀ ਗੱਲ ਕਰਨੀ, ਉਹ ਗੱਲ ਠੀਕ ਨਹੀਂ ਹੈ। ਕਾਂਗਰਸ ਪਾਰਟੀ ਡੈਮੋਕ੍ਰੇਸੀ ਵਿਚਾਰਧਾਰਾ ਦੀ ਪਾਰਟੀ ਹੈ, ਤੁਸੀਂ ਆਪਣੇ ਵਿਚਾਰ ਰੱਖੋ, ਅਸੀਂ ਆਪਣੇ ਵਿਚਾਰ ਰੱਖੋ, ਜਿਹੜੀ ਗੱਲ ਸਹੀ ਹੈ ਜਿਹੜੀ ਲੋਕਾਂ ਲਈ ਬੈਨੀਫਿਟ ਉਹ ਕਰੀਏ। ਇਹ ਨਹੀਂ ਹੋਣਾ ਚਾਹੀਦਾ ਕਿ ਕਿਉਂਕਿ ਮੈਂ ਅੱਜ ਜਿੱਤ ਕੇ ਕੁਰਸੀ 'ਤੇ ਬੈਠਾ ਅਤੇ ਮੇਰੀ ਅਥਾਰਟੀ ਹੈ, ਜੇ ਇੱਥੇ ਉਦਘਾਟਨ ਹੋਣੇ ਨੇ ਤਾਂ ਘੱਟੋ ਘੱਟ ਕਾਂਗਰਸ ਦੇ ਜਿਹੜੇ ਲੀਡਰ ਉਹਨਾਂ ਨੂੰ ਸੱਦਿਆ ਜਾਵੇ, ਦੱਸਦੇ ਨੇ ਚੋਰੀ ਚੋਰੀ ਉਦਘਾਟਨ ਹੋ ਰਹੇ ਨੇ, ਉਹ ਠੀਕ ਨਹੀਂ ਹੈ। ਇਲੈਕਸ਼ਨਾਂ ਹੁਣ ਜਾ ਰਹੀਆਂ ਨੇ, ਕਮੇਟੀਆਂ ਦੀਆਂ, ਕਾਰਪੋਰੇਸ਼ਨ ਦੀਆਂ, ਸੋ ਐਜ ਏ ਅਬਜ਼ਰਵਰ ਮੇਰੀ ਪਾਰਟੀ ਨੇ ਇੱਥੇ ਡਿਊਟੀ ਲਾਈ ਆ। ਸੋ ਅੱਜ ਮੈਂ ਆਇਆ, ਸਾਰੇ ਵਰਕਰਾਂ ਨੂੰ ਮਿਲਿਆ, ਸੋ ਇਹਨਾਂ ਨੂੰ ਰਿਕੁਐਸਟ ਕੀਤੀ ਆ, ਸਾਰੇ ਜਿਹੜੇ ਸਾਡੇ ਕਾਂਗਰਸ ਦੇ ਵਰਕਰਸ ਨੇ ਉਹਨਾਂ ਰਿਕੁਐਸਟ ਕੀਤੀ ਆ, ਜਿਹੜੇ ਜਿਹੜੇ ਚਾਹਵਾਨ ਨੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਆਪਣੀਆਂ 12 ਤਰੀਕ ਤੱਕ ਐਪਲੀਕੇਸ਼ਨਾਂ ਦੇ ਦੇਣ, ਸੋ ਉਹਨਾਂ 'ਤੇ ਫਿਰ ਵਿਚਾਰ ਕੀਤਾ ਜਾਊਗਾ। ਜਿਹੜੇ ਸਾਡੇ ਕੈਂਡੀਡੇਟ ਬਣਨਗੇ ਬੜੀ ਸੋਚ ਸਮਝ ਕੇ ਕੈਂਡੀਡੇਟ ਬਣਾਏ ਜਾਣਗੇ, ਕਿਉਂਕਿ ਬਟਾਲੇ ਦੀ ਜਿਹੜੀ ਕਾਰਪੋਰੇਸ਼ਨ ਬਣਨ ਜਾ ਰਹੀ ਆ, ਸੋ ਸਾਡਾ ਇਹ ਬੜਾ ਇਤਿਹਾਸਿਕ ਸ਼ਹਿਰ ਆ ਬਟਾਲੇ ਦਾ,
सो यदि डिवेलपमेंट पार्टी कांग्रेस पार्टी ने पहले भी बहुत कराई है, सो हूँ भी बहुत डिवेलपमेंट होने वाली है। सो कांग्रेस पार्टी जी इतने अपनी कारपोरेशन बनाएगी। सो काम की तुम गल की काम तो बटाले भी बहुत हुए ने इस सरकार के दौरान, पर जिस तरीके अज ये हंगामा होया सीनियर लीडरशिप के सामने गालो गाली होए ने नारेबाजियां की गई ने, यह तुहानू लगता कि सीटा जित पाणगियां? मैं तुहानू दस रहा, देखो मैं भी सब कुछ वेख्या,